शहर के पोल्यूशन करते हैं, साडा फर्ज बनता है असीं शहर को ऑक्सीजन भी देिए। लुट लो जी, असली खजाना यही है, असली खजाना यही है। वाइट शुगर खा खा के सल्फर वाली साड़ी हड्डियां खत्म होती जा रही हैं। सुहंजड़ा के बूटा बिच पे है जिस दे बिच 7 गुना 7 टाइम ज़्यादा कैल्शियम है एज कंपेयर टू मिल्क। संगत रो आप सोचना है गुरु नानक साहब ने सानू क्या सिखाया है, दरख्त लाना सिखाया कि पोल्यूशन करना सिखाया। रोगों तो लड़न लिए सब तो जरूरी चीज़ है जी विटामिन सी, है ना, एक नैचुरल चीज़ है। आप दवाइयाँ कैप्सूल गोलियां खाने भजते फिरते हैं पैसे दे दे के, ये नैचुरल मिलती है। शहर में ऑक्सीजन भी दोगे, बच्चों सेहत भी मिलेगी और गुरु नानक पातशाह का है ना बिल्कुल अरदास दे विच। देखो लीवर वाला कोड़ा बूटा सी कहंदे सुहांजना सुहांजना, उदे पत्तियां नु चाहे कच्चा च पा लो, नहीं तो अपनी 200-250 ग्राम की शीशी भर के रख लो, वाइफ नु बोलो कि सब्जी च 2 चुटकियां पा दे करे, ठीक है। 7 गुना ज्यादा कैल्शियम है उससे, पूरा 7 गुना दुध तो 7 गुना ज्यादा, बच्चों की हड्डियां मजबूत होंदिया ने, ठीक है जी। लिवर और किडनी का पूरा कोई यूरिन इन्फेक्शन नहीं होएगा, पता नहीं किन्ने तरह के गुण ने, तुम एक बार इंटरनेट से जाके चेक करो, तुम कहोगे भाई कमाल चीज ले लिया है। आप जरूर लाओ जी, साहब तो लाओगे गुरु नानक पातशाह के प्रकाश उत्सव से दरख्त ला रहे हो, हाँ संगत को क्या कहना चाहोगे? 4 दरख्त लाने लगे क्योंकि असल संदेश तो गुरु नानक साहब का यही है जी। आप हमने इतने नगर कीर्तन आएगा, पटाके चला रहे हो बुलटा से, होर पोल्यूशन कर रहे हो, गुरु नानक साहब का सही संदेश कोई नहीं फॉलो करता। बिल्कुल जी, गुरु नानक पातशाह संदेश है जी भी दरख्त लाओ रुख लगाओ प्रदूषण से बचाओ, प्रदूषण से बचाओ। अरदास बेनती भी आप रोज यही करते हैं, अरदास बेनती आप रोज यही करते हैं जी, है ना। गुरु पानी पीता माता तरत पा, है ना, वो आप भुल जाते पर रट्टा मारे निकल गए। अगर माता को बचाना चाहते हैं तो कुदरत नाल जुड़ना पड़ेगा। बिल्कुल जी बिल्कुल, शुक्र है सानू सेहत देने लिए, बहुत बहुत शुक्र है जी, बहुत शुक्र साहब, वाहेगुरु जी की फतेह। मोरिंगा मोरिंगा का इधर फायदे, हाँ जी इधर फायदे फायदे ही फायदे है, थोड़े बस संगत को भी दस दो ये इसमें ना ये हेल्थ बेनिफिट्स के लिए बहुत है। अच्छा, इसमें वो जो है और ये उसमें डालते हैं ना ये सांभर वगैरह बनाते हैं उसमें भी होते हैं मोरिंगा के, वो होते हैं लीव्स भी काम आते हैं, वो जो फ्रूट लंबा सा लगता है वो, उसके अलावा ये ऑक्सीजन भी देगा, पंछियों को भी बैठने के लिए घर देगा, तो सारे पौधे दे रहे हैं, है ना, इतनी शांत। मैं सुहांजना भी ले गया अभी, एक मैं देखा थोड़ी देर पहले देखे यार, लास्ट ईयर मैंने लगाए थे यहाँ पे ना, अपने मेन रोड पे मकान है, अच्छे बन गए, बहुत अच्छे बन गए, मजा आया। 2-3 साल से ले जा रहा हूँ मैं, सब लग रहे हैं, हमारे पूरा कॉर्नर का मकान है, आप देखिए आप। संगत जी कमाल की गल्ला हो रही है, लोग बड़े प्यारे प्यारे, लोग बड़े कमाल ने, है ना, ये वो बूटे ला के पानी दे रहे जेडे तुहानू और मैनू और बाकी सारे नू ऑक्सीजन भी दे रहे हैं, ऑक्सीजन भी दे रहे हैं, हेल्थ बेनिफिट्स भी हैं। साडी गड्डियां जो पोल्यूशन करती हैं, साडे स्कूटर जो पोल्यूशन करते हैं, शहर के लिए साडा फर्ज सारिया दे उसनों भी बनता है, दरख्त जरूर लाइए कि नहीं भाजी, गुरु नानक साहब का यही संदेश है, है ना, लगाओ और लगाओ। मैं कई क्या ले लो ले लो, मैं 10-12 लैके वन डे मैं अपने फैमिलीज में, अच्छा जो इतने नहीं आ सकते जो दूर रहते हैं। अच्छा, आप भी ला रहे हो और बाकी बंद के उन्हें तो भी हमारा आके देखो गार्डन जो कितने पौधे लगे हुए, कॉर्नर वाला मकान है। अच्छा, इस लाइन में बाकी इंस्पायर भी कर रहे हो लाने लिए, बहुत शुक्र है जी, बहुत अरे आके लोग कहते हैं आपके गमले हैं, 200 गमला लगा हुआ मेरे घर पर, क्या बात है, बहुत बढ़िया जी, बहुत बढ़िया, देखिए 200 गमला लगाओ मेरे अंदर। लोगों को संदेश देना चाहोगे? हाँ जी, हम सब कहेंगे ये अपना पर्यावरण के लिए बहुत अच्छी चीज़ है, आप लगाओ और कहते ना एक एक पेड़ भी सब लगाएंगे ना, हाँ करोड़ों बिल्कुल चीज़ ना, बहुत शुक्रिया, बहुत शुक्रिया जी, बहुत शुक्रिया। नहीं सुहाजना सुहांजना था, हाँ जी बिल्कुल जी, अपना लीवर और किडनी लिए बेहतरीन है, सिर्फ उदे चूरन बनाना पत्तियां दा करना, खाना की नहीं नहीं चूरन बना के रख लो घरे, पत्तियां लेके उदी पत्तियां, हां चूरन चूरन जे बना के रख लो, सब्जी दे विच 2 चुटकियां पातियां, अच्छा अच्छा सिर्फ 2 चुटकियां पानी है जी, सुहांजना बूटा आ रहा है जी, अच्छा इदे विच सिर्फ आ गुण नहीं है, तुहाडी पूरी किडनी यूरिन लई पूरा लीवर जी बिल्कुल साफ कर देता है, बहुत ज्यादा गुण है इससे। सुनो ये पत्ते तोड़ने हैं, हाँ तोड़ के खा, देखो यार पत्ते ही खा लिए, पत्ते खा लो, देखो मैं खा, बेहतरीन है जी, बहुत बहुत शुक्रिया जी। संगत हम देख रही है गुरु नानक प्रकाश उत्सव से, कुछ कहना चाहोगे? तुम बूटा लेके चल रहे हो, असी धरती प्यार करना, पानी जनाब
गुरु नानक साहब का सही गुरपुरब तुम मना रहे हो, बाकी नहीं। जो कहें पवन गुरु पानी पिता, उन्होंने यही कहा कि इन सीखो, ये सब कुछ आएगा। ये सारी बहुत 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 थोड़ी कृपा कर रही है, परमात्मा कृपा कर रहा कि तुम अगे संगत को इस तरह सेवा कर दे रहे हो। पिंड लाओगे क्या, कि बूटा लैके चलिए? नींबू का लैके चलिए, सुहागन का लैके चलिए। बहुत वधिया जी, बच्चों भी सिखाऊंगे लगाना बोर्ड रुख। हाँ जी हाँ जी, पानी वो पाया करेंगे बच्चे के हथे लुवाने। बहुत शानदार, परमात्मा का रूप है जी बच्चे, है ना? हाँ जी, बहुत अच्छा कर रहे हो, क्योंकि वाहिगुरु सच्चे पातशाह मेहर करे पता की है, हर चीज आपां नूं पता के उसके हुक्म तो बिना कदे नहीं मिलती। जी बिल्कुल, पर ये जिहड़ा तुसीं लंगर लाया ये सच्चे पातशाह तुहानूं दिन दुगना रात चौगणी बाबा नानक तुहानू चढ़दी कला विच रखे। शुक्र बोले सो निहाल वाहिगुरु जी का खालसा। संगत का बहुत बहुत धन्यवाद है, जो प्यार कर रहे हैं, जो सपोर्ट करते हैं, बहुत बहुत शुक्रिया इन्हें इज्जत और मान देने लिए। संगत जी बस मेरा तो शहर है तुसी सपोर्ट कर पाते हो, ये सारा कुछ हो पाता है। बहुत शुक्रिया। बूटे चके हैं जी? अच्छा, ये तो बहुत कौड़ी होंगी मेरे सुभाव वर्गी। ਅਸੀਂ ਨਾ ਜੱਫੀਆਂ ਬੜਾ ਭੁੱਲ ਗਏ ਆ, ਅਸੀਂ ਹੱਸਣਾ ਭੁੱਲ ਗਏ ਆ। ਸ਼ੂਗਰ ਤਾਂ ਜਿਸਕੋ ਜਿੱਥੇ ਸਾਰੇ ਆਪਾਂ ਆਮ ਕਹਿ ਦਿੰਦੇ ਸ਼ੂਗਰ ਆ ਬੋਲਦਾ, ਪੁਰਾਣੀ ਉਮਰ ਤਾਂ ਤਜਰਬਾ, ਆਹ ਤਜਰਬਾ ਬੋਲਦਾ। ਸ਼ੂਗਰ ਤੋਂ ਇਲਾਵਾ ਵੀ ਜੀ ਜਿਵੇਂ ਸੁਣਦੇ ਹੋ ਵੀ ਹਰ ਕਿਸਮ ਦੀ ਐਲਰਜੀ ਨਿੰਮ ਦੇ ਨਾਲ ਖਤਮ ਹੁੰਦੀ ਹੈ ਨਾ ਜੀ। ਸੋ ਸਿਆਣੇ ਬੰਦੇ ਸਾਡੇ ਬਜ਼ੁਰਗ ਜਿਹੜੇ ਪਹਿਲਾਂ ਨਿੰਮ ਦੀ ਦਾਤਣ ਆਮ ਤੌਰ ਤੇ ਕਿੱਕਰ ਜਾਂ ਨਿੰਮ ਲੱਭਿਆ ਕਰਦੇ ਸੀ, ਹੁਣ ਅਸੀਂ ਸ਼ਹਿਰਾਂ 'ਚ ਆ ਗਏ ਹਾਂ ਇੱਥੇ ਆਣ ਕੇ। ਇਹ ਭਾਰਤ ਵਰਜ ਨੈਚੁਰਲ ਬੂਟੇ ਨੇ, ਇਹ ਸਾਡੀ ਧਰਤੀ ਦੇ ਬੂਟੇ ਨੇ। ਇਹ ਤਾਂ ਸਰ ਜੀ ਸੋਚਿਆ ਜਾਵੇ ਨਾ ਜੀ, ਜਿਵੇਂ ਆਕਸੀਜਨ ਦਿੰਦੇ ਆ ਤਾਂ ਆਪਾਂ ਸਾਹ ਲੈਂਦੇ ਹਾਂ, ਬੂਟੇ ਆਕਸੀਜਨ ਦਿੰਦੇ ਆ, ਬੂਟੇ ਨਾ ਹੋਣਗੇ ਤਾਂ ਆਪਾਂ ਸਾਹ ਕਿਵੇਂ ਲੈਣਾ। ਇਸ ਗੁਰੂ ਨਾਨਕ ਰੋਣ ਲੱਗ ਜਾਂਦਾ ਜੀ। ਬਿਲਕੁਲ ਬਿਲਕੁਲ, ਸਾਡੀ ਗੱਡੀਆਂ ਪੋਲਿਊਸ਼ਨ ਫਲੇ ਸਾਡਾ ਫਰਜ਼ ਪਾਉਂਦਾ ਜੀ। ਬਿਲਕੁਲ ਜੀ, ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਤੇ ਸੰਗਤ ਨੂੰ ਕੁਝ ਬੋਲਣਾ ਚਾਹੋਗੇ ਸਿੱਖ ਸੰਦੇਸ਼? ਬਿਲਕੁਲ ਸਰ, ਬਿਲਕੁਲ ਜੀ, ਇਹੀ ਹੈ ਵੀ ਬਹੁਤ ਜ਼ਿਆਦਾ ਇਹਨਾਂ ਦੀ ਪਰਵਰਿਸ਼ ਕਰੀਏ ਆਪਾਂ ਬੂਟਿਆਂ ਦੀ। ਇਹ ਹੈ ਤਾਂ ਆਪਣਾ ਜੀਵਨ ਹੈ, ਆਪਣਾ ਆਪਣੇ ਬੱਚਿਆਂ ਦਾ, ਆਉਣ ਵਾਲੀਆਂ ਪੀੜ੍ਹੀਆਂ ਦਾ, ਨਹੀਂ ਤਾਂ ਇਹ ਤੋਂ ਬਾਅਦ ਆਪਾਂ ਸਾਰੇ ਰੁੜ ਜਾਵਾਂਗੇ, ਰੁੜ ਜਾਵਾਂਗੇ, ਇਸ ਪਾਸੇ ਧਿਆਨ ਨਹੀਂ ਦੇਵਾਂਗੇ ਨਾ ਜੀ। ਇਹ ਗੁਰੂ ਨਾਨਕ ਸਾਹਿਬ ਦੇ ਪ੍ਰਿੰਸੀਪਲ ਇੱਦਾਂ ਪ੍ਰਮੋਟ ਹੁੰਦੇ ਆ, ਇਹ ਸਹੀ ਤਰੀਕੇ ਹੈ। ਪਟਾਕੇ ਨਾ ਚਲਾਈਏ, ਪਟਾਕੇ ਨਾ ਚਲਾਈਏ, ਕੁਛ ਨਹੀਂ ਮਿਲਦਾ ਉਸ 'ਚ, ਪੋਲਿਊਸ਼ਨ ਦਿੰਦੇ ਆਪਾਂ। ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ, ਧੰਨਵਾਦ ਜੀ, ਧੰਨਵਾਦ ਤੁਹਾਡਾ ਜੀ, ਜਿਹੜਾ ਐਡਾ ਬੜਾ ਉਪਰਾਲਾ ਕਰਦੇ ਰਹਿੰਦੇ। ਸੰਗਤ ਦਾ ਬਹੁਤ ਧੰਨਵਾਦ ਜੀ, ਉਸ ਪਰਮਾਤਮਾ ਦਾ ਬਲ ਬਖਸ਼ਿਆ ਹੋਇਆ ਇੱਥੇ ਹੋ ਕੇ ਕਰ ਪਾ ਰਹੇ ਹਾਂ। ਸੁਹਾਂਜਣਾ ਦੇਖੋ ਕਿੰਨੀ ਵਧੀਆ ਚੋਇਸ ਹੈ ਸਰਦਾਰ ਜੀ ਦੀ, ਸੁਹਾਂਜਣਾ ਮੰਗਿਆ। ਸੁਹਾਂਜਣਾ ਉਹ ਬੂਟਾ ਹੈ ਜਿਸ 'ਚ 7 times ਜ਼ਿਆਦਾ ਕੈਲਸ਼ੀਅਮ ਹੁੰਦਾ ਹੈ ਦੁੱਧ ਤੋਂ 7 times ਜ਼ਿਆਦਾ। ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ, ਵੀਡੀਓ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ, ਵੀਡੀਓ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ, ਕਿਉਂਕਿ ਸੁਹਾਂਜਣਾ ਦੇ ਵਿੱਚ 7 times ਜ਼ਿਆਦਾ ਕੈਲਸ਼ੀਅਮ ਹੁੰਦਾ ਹੈ। ਇੱਥੇ 7 times ਜ਼ਿਆਦਾ ਕੈਲਸ਼ੀਅਮ ਹੁੰਦਾ, ਕਿੰਨੀਆਂ ਬਿਮਾਰੀਆਂ ਨੂੰ ਠੀਕ ਕਰਦਾ। ਬੂਟੇ ਲਾਈਏ, ਦਰਖਤ ਲਾਈਏ, ਆਕਸੀਜਨ ਪੈਦਾ ਕਰੀਏ। ਆ ਜਿਹੜੇ ਮੈਡੀਸਨ ਲੋਬੀ ਇੰਨੀ ਸਟਰੋਂਗ ਹੋ ਰੱਖੀ ਨਾ, ਬਿਮਾਰੀਆਂ ਉਹ ਹੋਸਪਿਟਲਾਂ 'ਚ ਭੱਜ ਰਹੇ ਹੈ, ਇਹ ਸਾਡੇ ਦਰਖਤ ਨੇ। ਦੁਨੀਆ ਭਰ ਦੇ ਵਿੱਚ, ਦੁਨੀਆ ਭਰ ਦੇ ਇਲਾਜ ਹੈ ਇਹਨਾਂ ਵਿੱਚ, ਕਿਆ ਨਹੀਂ ਹੈ ਇਸ ਦੇ ਵਿੱਚ। ਛੋਟੇ ਛੋਟੇ ਆ ਵੇਖ ਲਓ ਜੀ, ਅਮਰੂਦ ਦੇ ਦੇਖ ਸੰਗਤ ਜੀ, ਦੇਖੋ ਗੁਰਪੁਰਬ ਤੇ ਲੈ ਗਏ ਸੀ, 4 years ਪਹਿਲਾਂ ਲੈ ਗਏ ਸੀ, ਔਰ ਕਿੱਡਾ ਬੜਾ ਪੇੜ ਬਣ, ਵਾਹ, ਤੁਹਾਡੇ ਇੱਥੇ ਗੁਰਪੁਰਬ ਤੇ ਲੈ ਗਏ ਸੀ ਜੀ। ਸ਼ੁਕਰ ਹੈ, ਸ਼ੁਕਰ ਹੈ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਤੁਸੀਂ ਮਿਹਨਤ ਕਰ ਰਹੇ ਹੋ ਔਰ ਸ਼ਹਿਰ ਨੂੰ ਆਕਸੀਜਨ ਦੇ ਰਹੇ ਹੋ ਵਾਪਸ, ਬਹੁਤ ਹੀ ਵਧੀਆ, ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ ਜੀ। 4 years ਹੋ ਗਏ ਜੀ ਲੱਗੇ ਨੇ, ਵਾਹਿਗੁਰੂ, ਇੱਥੋਂ ਗੁਰਪੁਰਬ ਤੇ ਲੈ ਗਏ ਜੀ ਆਪਾਂ, ਬਹੁਤ ਬਹੁਤ ਅੱਛਾ ਲੱਗਿਆ, ਬਹੁਤ ਫੋਟੋ ਦਿਖਾਉਣ ਲਈ ਬਹੁਤ ਬਹੁਤ ਸ਼ੁਕਰੀਆ। ਕਿਆ ਕਰੋਗੇ ਇਸ ਪੇੜ ਦਾ, ਉਗਾਓਗੇ, ਉਸਸੇ ਕਿਆ ਹੋਗਾ? ਨਿੰਬੂ ਤੋੜੋਗੇ, ਨਿੰਬੂ 'ਚ ਵਿਟਾਮਿਨ ਸੀ ਮਿਲੇਗਾ, ਵਿਟਾਮਿਨ ਸੀ 'ਚ ਸਾਰੀ ਬਿਮਾਰੀਆਂ ਭਾਗ ਜਾਂਦੀਆਂ, ਪਤਾ ਆਪਕੀ ਸਰੀਰ ਕੀ ਇਮਿਊਨਿਟੀ ਸਟਰੋਂਗ ਹੋ ਜਾਏਗੀ ਉਸਸੇ, ਪਤਾ ਆਪਕੋ ਇਸ ਬਾਤ ਕਾ, ਟੀਚਰ ਨੇ ਬਤਾਇਆ, ਆਪਕੇ ਮੰਮੀ ਮੈਡੀਸਨ ਲਾਈਨ ਮੈਂ ਉਸਸੇ ਪੁੱਛਣਾ। ਇਹ ਦਾਦੀ ਨੇ ਬਣਾਈ ਹੈ, ਮੰਮੀ ਨੇ ਬਣਾਈ ਹੈ, ਇਹ ਮੰਮੀ ਨੇ ਬਹੁਤ ਸੁੰਦਰ ਬਣਾਈ ਹੈ। ਹਾਂਜੀ ਦੇਖਿਓ ਜੀ, ਵਾਹਿਗੁਰੂ ਜੀ, ਸ਼ੁਕਰ ਵਾਹਿਗੁਰੂ, ਸ਼ੁਕਰ ਸ਼ੁਕਰ ਸ਼ੁਕਰ। ਹੋ ਸੰਗਤ ਜੀ, ਲੋਕ ਬਹੁਤ ਪਿਆਰ ਕਰ ਰਹੇ ਹੈ, ਜੋ ਮੈਨੂੰ ਪਤਾ ਲਾਸਟ ਈਅਰ ਵੀ ਆਏ ਸੀਗੇ ਬਹੁਤ ਸਾਰੇ ਲੋਕ, ਮਾਫ਼ ਕਰਿਓ ਭੈਣ ਜੀ,
ਬਹੁਤ ਸਾਰੇ ਸੰਗਤ ਆ ਕੇ ਦੱਸਦੀ ਹੈ ਕਿ ਭਾਅ ਜੀ ਇਹ 2 ਸਾਲ ਪਹਿਲਾਂ ਲੈ ਕੇ ਗਏ ਸੀ, 4 ਸਾਲ ਪਹਿਲਾਂ ਲੈ ਗਏ ਸੀ, ਉਹ ਅੰਬ ਦੇ ਰਹੇ ਨੇ ਜਾਂ ਇਹਨਾਂ ਨੇ ਭਾਈ ਸਾਹਿਬ ਨੇ ਫੋਟੋ ਦਿਖਾਈ ਹੈ ਨਾ, ਤਾਂ ਬਹੁਤ ਖੁਸ਼ੀ ਹੁੰਦੀ ਹੈ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਸ਼ਹਿਰ 'ਚ ਆਕਸੀਜਨ ਦੇ ਲਈ ਵਾਪਸ ਕੁਛ ਕੰਟਰੀਬਿਊਟ ਕਰ ਪਾ ਰਹੇ ਹਾਂ। ਸੋ ਸ਼ੁਕਰ ਹੈ ਉਸ ਪਰਮਾਤਮਾ ਦਾ ਜੋ ਇੰਨਾ ਸੇਵਾ ਦਾ ਬਲ ਬਖਸ਼ ਰਿਹਾ। ਰੋਜ਼ ਪਾਣੀ ਦਊਂਗੇ ਇਹਨੂੰ? ਹਾਂ ਇਹਦਾ ਸ਼ਾਬਾਸ਼ ਸ਼ਾਬਾਸ਼ ਸ਼ਾ। ਕਿੰਨਾ ਨਾਮ ਦੱਸੋ ਮੈਂ ਕਿੰਨਾ ਕਿਆ ਹੈ? ਕਰਮਨ ਕੌਰ। ਹਾਂ ਕਰਮਨ ਕੌਰ। ਕਰਮਨ ਕੌਰ ਕਿਹੜੀ ਕਲਾਸ 'ਚੋਂ? ਕਿਹੜਾ ਜੀ? ਸੈਕਿੰਡ। ਸੈਕਿੰਡ ਦੇ ਵਿੱਚ ਇਹ ਤੁਸੀਂ ਲਗਾਓਗੇ? ਮੰਮੀ ਰੋਟੀ ਦਿੰਦੇ ਰੋਜ਼ ਕਿ ਅੱਜ ਨਹੀਂ ਦਿੱਤੀ? ਅੱਜ ਨਹੀਂ ਦਿੱਤੀ, ਤਾਂ ਹੀ ਤਾਂ ਹੌਲੀ ਬੋਲ ਰਹੇ ਹੋ। ਦੇਖੋ ਮੈਂ ਰੋਟੀ ਖਾਈ ਹੈ ਨਾ, ਮੈਂ ਉਹਨਾਂ ਉੱਚਾ ਬੋਲ ਰਿਹਾ। ਦਿੱਤੀ। ਵੈਰੀ ਗੁੱਡ। ਉੱਦਾਂ ਹੀ ਇਹਨੂੰ ਪਾਲਣਾ ਹੈ ਜਿਵੇਂ ਮੰਮੀ ਤੁਹਾਨੂੰ ਪਾਲਦੇ ਨਾ ਛੋਟੇ ਬੱਚਿਆਂ ਵਾਂਗ, ਉੱਦਾਂ ਇਹਨੂੰ ਬੱਚਿਆਂ ਵਾਂਗ ਪਾਲਣਾ। ਜਿਹੜੇ ਬੜਾ ਹੋਏਗਾ ਨਾ ਤੁਹਾਨੂੰ ਛਾਂ ਦੇਗਾ, ਤੁਹਾਨੂੰ ਆਕਸੀਜਨ ਦੇਗਾ। ਪੱਕਾ? ਵੈਰੀ ਗੁੱਡ ਵੈਰੀ ਗੁੱਡ। ਕਿਆ ਕੈਸੇ ਲਗਾਓਗੇ ਇਸਕੋ? ਗਮਲੇ ਮੇ ਖੱਡਾ ਕਰਕੇ ਲਗਾਓਗੇ? ਮੰਮੀ ਖਾਣਾ ਦਿੱਤੇ ਨਾ ਸੁਬਹ ਸੁਬਹ, ਵੈਸੇ ਇਸਕੋ ਪਾਣੀ ਦੇਣਾ। ਕੈਸੇ ਮੰਮੀ ਆਪਕੋ ਪਾਲਤੇ, ਵੈਸੇ ਇਸਕੋ ਪਾਲਣਾ ਬੱਚੋ ਕੀ ਤਰ੍ਹਾਂ, ਠੀਕ ਹੈ? ਵੈਰੀ ਗੁੱਡ ਵੈਰੀ। ਥੈਂਕ ਯੂ ਭੈਣ ਜੀ, ਆਪ ਵੀ ਲਗਾ ਰਹੇ ਹੋ, ਸਾਨੂੰ ਵੀ ਸੇਧ ਦਿੰਦੇ ਹੋ, ਬੱਚਿਆਂ ਨੂੰ ਵੀ ਸਹੀ ਰਸਤੇ ਲਾ ਰਹੇ ਹੋ, ਔਰ ਸਾਰੇ ਸ਼ਹਿਰ ਨੂੰ ਆਕਸੀਜਨ ਦਿੰਦੇ ਹੋ। ਸ਼ੁਕਰ ਹੈ ਸ਼ੁਕਰ ਹੈ ਸ਼ੁਕਰ ਹੈ। ਬਹੁਤ ਚੰਗੀ ਗੱਲ ਹੈ ਤੁਸੀਂ ਦਰਖਤ ਲਾ ਰਹੇ ਹੋ, ਹੈ ਨਾ, ਬਹੁਤ ਚੰਗੀ। ਸੰਗਤ ਨੂੰ ਕੁਛ ਕਹਿਣਾ ਚਾਹੋਗੇ? ਜੋ ਪਟਾਕੇ ਫੋੜ ਰਹੀ ਹੈ, ਜੋ ਗਲਤ ਰਸਤੇ ਤੁਰ ਰਹੀ ਹੈ, ਪਾਣੀ ਪੋਲਿਊਟ ਕਰ ਰਹੀ ਹੈ। ਬਸ ਆਹੀ ਕਹਿਣਾ ਚਾਹਾਂਗੇ ਜੀ, ਪਹਿਲਾਂ ਤਾਂ ਆਪਣੇ ਘਰ ਨੂੰ ਸਾਫ ਰੱਖੀਏ, ਫਿਰ ਹੌਲੀ ਵਾਰ ਆਪਣੀ ਸੁਸਾਇਟੀ ਨੂੰ, ਫਿਰ ਆਪਣੇ ਦੇਸ਼ ਨੂੰ, ਅਤੇ ਆਪਣਾ ਤਰੱਕੀ ਆਪਣੇ ਹੁੰਦੇ ਹੁੰਦੀ ਰਹੇਗੀ। ਬਾਕੀ ਮਹਾਰਾਜ ਜੀ ਮੇਹਰ ਰਵੇ ਨਾਲ ਸਾਰਿਆਂ ਦੀ ਜੀ। ਸ਼ੁਕਰ ਹੈ ਸ਼ੁਕਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਇੱਕ ਪਾਸੇ ਪੋਲਿਊਸ਼ਨ ਫੈਲਾਇਆ ਜਾ ਰਿਹਾ, ਔਰ ਇੱਕ ਪਾਸੇ ਤੁਸੀਂ ਆਹ ਕਰ ਰਹੇ ਹੋ। ਸੰਗਤ ਤੁਹਾਨੂੰ ਦੇਖ ਰਹੀ, ਕੁਛ ਸੰਦੇਸ਼ ਦੇਣਾ ਚਾਹੋਗੇ ਯੰਗ ਜਨਰੇਸ਼ਨ? ਇਹ ਗਲਤ ਹੈ ਜੋ ਪਟਾਕੇ ਚੱਲੇ, ਪੋਲਿਊਸ਼ਨ ਵੱਧ ਰਿਹਾ, ਕਿਉਂਕਿ ਆਪਣੇ ਵਾਸਤੇ ਹੋਰਾਂ ਵਾਸਤੇ, ਹੋਰਾਂ ਵਾਸਤੇ ਵੀ ਹੈ ਨਾ। ਗੁਰੂ ਨਾਨਕ ਪਾਤਸ਼ਾਹ ਦਾ ਸਹੀ ਸੰਦੇਸ਼ ਦਰਖਤ ਲਾ ਕੇ ਆਪਾਂ ਸੰਦੇਸ਼ ਦੇ ਸਕਦੇ ਹਾਂ ਨਾ। ਭਗਤ ਪੂਰਨ ਸਿੰਘ ਜੀ ਕਹਿੰਦੇ ਸੀਗੇ, ਜਿਹਨੇ ਆਪਣਾ ਬਿਜਲੀ ਬਚਾਉਣੀ ਹੈ ਬਚਾਓ, ਪਾਣੀ ਬਚਾਉਣਾ ਬਚਾਓ, ਇੱਕ ਦਿਨ ਨੁਕਸਾਨ ਕਰ ਰਹੀ ਹੈ, ਨੁਕਸਾਨ ਕਰ ਰਹੀ ਹੈ ਨਾ। ਯੰਗ ਜਨਰੇਸ਼ਨ ਜੋ ਦੇਖ ਰਹੀ ਹੈ ਸੰਗਤ ਰੂਪ 'ਚ, ਕਹਿਣਾ ਚਾਹੋਗੇ ਕੁਛ? ਬੱਚਿਆਂ ਨੂੰ ਕੁਛ ਸ਼ੌਂਕ ਬਣ ਜਾਏ, ਸ਼ੌਂਕ ਹੋ ਰਹੀ ਆਪਾਂ ਹੋਰ ਕਰ ਸਕਦੇ ਹਾਂ, ਹਾਂਜੀ ਹੋਰ ਚੀਜ਼ ਆਪਣਾ ਖੁਸ਼ ਹੋ ਸਕਦੇ ਹਾਂ, ਇਹ ਚੀਜ਼ ਖੁਸ਼ੀ ਵਾਸਤੇ ਨਹੀਂ। ਬਿਲਕੁਲ ਭਾਜੀ, ਇੱਕ ਪਾਸੇ ਲੋਕ ਪੋਲਿਊਸ਼ਨ ਫੈਲਾ ਰਹੇ ਆ, ਇੱਕ ਪਾਸੇ ਤੁਸੀਂ ਦਰਖਤ ਲਾ ਰਹੇ ਹੋ, ਨਹੀਂ ਹੋਣਾ ਚਾਹੀਦਾ ਪੋਲਿਊਸ਼ਨ, ਨਹੀਂ ਹੋਣਾ ਚਾਹੀਦਾ, ਇਹ ਗਲਤ ਤਰੀਕਾ। ਗੁਰੂ ਨਾਨਕ ਪਾਤਸ਼ਾਹ ਦਾ ਸਹੀ ਸੰਦੇਸ਼ ਨਹੀਂ ਹੈਗਾ, ਸਹੀ ਸੰਦੇਸ਼ ਨਹੀਂ ਹੈਗਾ ਜੀ, ਹੈ ਨਾ। ਲੋਕ ਪਟਾਕੇ ਵਜਾਉਂਦੇ ਬੁਲਟਾਂ ਦੇ ਆ ਕੇ ਪੋਲਿਊਸ਼ਨ ਫੈਲਾ ਰਹੇ ਨੇ, ਇਹ ਚੰਗੀ ਗੱਲ ਨਹੀਂ ਹੈਗੀ। ਇਹ ਬੱਚਿਆਂ ਨੂੰ ਪੋਲਿਊਸ਼ਨ ਮਿਲ ਰਿਹਾ, ਛੋਟੇ ਛੋਟੇ ਬੱਚਿਆਂ ਨੂੰ, ਇਹ ਧਰਤੀ ਨੂੰ ਅਸੀਂ ਸਾਂਭਣਾ ਜੀ। ਨਾਲੇ ਗੁਰੂ ਨਾਨਕ ਸਾਹਿਬ ਨੇ ਇੱਥੋਂ ਅਵਾਇਡ ਕੀਤਾ ਇਹਨਾਂ ਚੀਜ਼ਾਂ, ਅਵਾਇਡ ਕੀਤਾ, ਇਹ ਨਹੀਂ ਕੰਮ ਕਰਨਾ, ਇਹ ਰਸਤਾ ਗੁਰੂ ਨਾਨਕ ਦਾ ਨਹੀਂ ਹੈਗਾ, ਨਹੀਂ ਇਹ ਨਹੀਂ ਹੈ, ਇਹ ਰਸਤਾ ਨਹੀਂ, ਇਹ ਰਸਤਾ ਨਹੀਂ ਹੈਗਾ, ਠੀਕ ਕਰ ਰਹੇ, ਠੀਕ। ਇੱਕ ਪਾਸੇ ਦਾ ਅਸੀਂ ਪਲਾਂਟ ਮੰਡੀ ਜਾਂਦੇ ਹਾਂ, ਹਾਂ ਇਹਦਾ ਲੰਗਰ ਲਾਇਆ, ਅਤੇ ਇੱਕ ਪਾਸੇ ਅਸੀਂ ਇਹ ਕਰੀ ਜਾਂਦੇ ਹਾਂ, ਉਹ ਗਲਤ ਸੰਦੇਸ਼ ਗਲਤ ਜਾ ਰਿਹਾ। ਵਾਹਿਗੁਰੂ, ਤੁਸੀਂ ਸੰਗਤ ਨੂੰ ਆਪ ਸੋਚਣਾ, ਗੁਰੂ ਨਾਨਕ ਸਾਹਿਬ ਨੇ ਸਾਨੂੰ ਕਿਆ ਸਿਖਾਇਆ, ਦਰਖਤ ਲਾਉਣਾ ਸਿਖਾਇਆ ਕਿ ਪੋਲਿਊਸ਼ਨ ਕਰਨਾ ਸਿਖਾਇਆ, ਇਹ ਅਸੀਂ ਆਪ ਸੋਚ ਕੇ ਆਪ ਵਿਚਾਰਨਾ ਜ਼ਰੂਰ। ਜੇ ਤੁਹਾਨੂੰ ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਠੀਕ ਲੱਗਦਾ, ਵੀਡੀਓ ਤੁਸੀਂ ਸ਼ੇਅਰ ਕਰਕੇ ਅੱਗੇ ਸੰਗਤ ਤੇ ਜ਼ਰੂਰ ਸੁਨੇਹਾ ਦਿਓ, ਸ਼ਾਇਦ ਕੁਛ ਲੋਕ ਸੋਝੀ ਕਰਨ ਇਹ ਕੰਮਾਂ ਤੋਂ ਹਟਣ, ਹੈ ਨਾ, ਇਹ ਸਹੀ ਤਰੀਕਾ ਨਹੀਂ ਹੈਗਾ। ਇਹ ਧਰਤੀ ਅਸੀਂ ਸਾਂਭਣੀ ਹੈ, ਅਗਲੀ ਜਨਰੇਸ਼ਨ ਨੂੰ ਆਕਸੀਜਨ ਅਸੀਂ ਦੇਣੀ ਹੈ, ਆਪਾਂ ਸਹੀ ਸੰਦੇਸ਼ ਕਿਉਂ ਦੇਣਾ ਕਰੇਗਾ ਇਹ? ਹਾਂ, ਆਪਾਂ ਗੁਰੂ ਨਾਨਕ ਸਾਹਿਬ ਦੇ ਰਸਤਿਆਂ ਤੇ ਚੱਲਣਾ ਕਿ ਨਹੀਂ ਚੱਲਣਾ? ਚੱਲਣਾ। ਉਹਨਾਂ ਨੂੰ ਲੱਗ ਰਿਹਾ ਅਸੀਂ ਪਟਾਕੇ ਵਜਾ ਕੇ ਪੋਲਿਊਸ਼ਨ ਕਰਕੇ ਚੱਲ ਰਹੇ ਹਾਂ, ਉਹ ਗਲਤ ਹੈ, ਹੈ ਨਾ, ਉਹ ਗਲਤ ਹੈ ਨਾ, ਇਹ ਅਸੀਂ ਧਰਤੀ ਅਸੀਂ ਸਾਂਭਣੀ, ਅਸੀਂ ਸਾਂਭਣੀ ਧਰਤੀ, ਬਿਲਕੁਲ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦਰਖਤ ਲਾਉਣਾ ਸਿਖਾਇਆ ਜੀ, ਬਿਲਕੁਲ, ਇਹ ਪੋਲਿਊਸ਼ਨ ਇਹ ਗਲਤ ਹੈ ਨਾ, ਇਹ ਗਲਤ ਹੈ। ਸੰਗਤ ਜੀ ਜ਼ਰੂਰ ਜਦੋਂ ਵੀਡੀਓ ਤੁਹਾਨੂੰ ਸੁਨੇਹਾ ਠੀਕ ਲੱਗਦਾ, ਗੁਰੂ ਨਾਨਕ ਪਾਤਸ਼ਾਹ ਦੇ ਪ੍ਰਿੰਸੀਪਲ ਨੂੰ ਪ੍ਰਮੋਟ ਕਰਦੇ ਹੋ, ਵੀਡੀਓ ਤੁਸੀਂ ਸ਼ੇਅਰ ਕਰਕੇ ਸੇਧ ਜ਼ਰੂਰ ਦਈਏ ਆਪਾਂ।